ਹਾਂਜੀ ਉਹ ਵੀ ਵਿਕ ਗਏ। ਜਿਹੜਾ ਵੱਡੇ ਵਾਲਾ ਦੇਖਿਆ ਸੀ ਨਵੇਂ ਉਹ ਗੁੱਡੀ ਵਾਲਾ ਜਿਹੜਾ ਜ਼ਿਆਦਾ ਗੁੱਡੀ ਸੀਗਾ ਇੱਕ ਉਹ ਵਿਕ ਗਏ। ਹਾਂ ਅੱਜ ਕੱਲ੍ਹ ਆ ਚੱਲਦਾ ਜ਼ਿਆਦਾ ਥੱਲੇ ਵਾਲਾ। ਇਹ ਮਿਲ ਜਾਣਾ 2300 ਦਾ ਟਾਇਰ। ਇਹ ਕਿਹੜਾ ਆ? ਇਹ TVS ਕੰਪਨੀ ਦਾ ਸਭ ਤੋਂ ਥੱਲੇੜਾ। ਹਾਂਜੀ ਇੰਨਾ ਮੋਟਾ। ਇਹੀ ਸਾਈਜ਼ ਹੈਗਾ ਜਿਹੜਾ ਤੁਸੀਂ ਦਿਖਾਉਂਦੇ ਉਹ 110 ਇਹ ਵੀ 110 ਹੀ ਆਉਂਦਾ। ਇਹ ਜ਼ਿਆਦਾ ਛੋਟਾ ਲੱਗਦਾ। ਨਹੀਂ ਨਹੀਂ ਇਹੀ ਸਾਈਜ਼ ਜਿਹੜਾ ਫੋਟੋ ਦਿਖਾਇਆ ਨਾ ਇਹੀ ਸਾਈਜ਼ ਪੈਂਦਾ 110 ਹੀ। ਚਲੋ ਬਾਅਦ ਚੇਂਜ ਵੀ ਹੋਈ ਜਾਂਦਾ। ਬੱਸ ਸਟੈਂਡ ਦੇ ਕੋਲ ਮਿਲ ਜਾਂਦਾ। नवा जरा मूर्ति का ओरिजिनल साइज है वो 2400 रुपये का। जरा बड़ा साइज लोगे वो 2600 का पैना गुडियर का। वो तो हल्का नहीं है कोई भी 2600 का ही है घट्टो घट रेट से। ਕੱਲ ਹੋਰ ਵੀ ਦਿਖਾ ਲਿਆ ਜੀ ਨਾਲ। ਇਹਦੇ ਨਾਲ ਇੱਕ ਸੀਅਰ ਦਾ ਸੀਗਾ ਉਹ ਕੱਲ ਪਾਤੇ। ਅੱਜ ਥੱਲੇ ਫਟਿਆ ਨਾ ਉਹਦੇ ਬਦਲੇ ਇਹ ਪਾਏ ਸੀਗੇ। ਅੱਛਾ ਅੱਛਾ। ਹਾਂ ਉਹਨੂੰ ਵੀ ਇੱਕ ਟਾਇਰ ਚਾਹੀਦਾ ਸੀਗਾ। ਉਹ ਜੇਨ ਗੱਡੀ ਸੀਗਾ।